दास दर्शन परस रामदास दर्शन परस कह मथरा कह मथरा अमृत बहन कह मथरा सत रूप सत नाम सत संतोख धरे और कह मथरा एक गल स्पष्ट कराता कि शब्द नाल जुड़ सकती मथुरा पट है ओ गुरु अर्जन पातशाह जी दी स्वरूप दी लखना कित्थों शुरू करदा है किवें करदा है वो सवैया विच मौजूद है बानो बापा कुछ नहीं पालना करना सानू श्री गुरु ग्रंथ साहब तो बाहरों कुछ पालन की कभी लोड़ नहीं पैंदी एक लफज अखीर ते बतदा दुनिया के लोगों आओ मैं तुहानू गुरु अर्जन दे दर्शन करावा आओ देखो गुरु अर्जन कौन सी तुसी उसनु दरबार हरिमंदर उसारदिया देखिया होगा इतिहास दे पन्ने इतिहास दे पन्ने तुसी उसनु दरबार साहब दे सिंघासन ते सुशोभित होया बैठिया देखिया होगा इतिहास दे पन्ने आते इथों चलदिया चलदिया मैं आखिरी लफजा ते पुजा तुसी उसनु तत्तियां लोहा ते शांत चित सिंघासन ला के बैठा भी देखिया होगा वाहिगुरु पर इतिहास दे पन्नियां ते लो मथुरा पट कहिंदा मैं भी तुहानू गुरु अर्जन दिखाना सोचियो सुभा रखिया हो सोचियो इतिहास के पन्ने ते देखिया होया गुरु अर्जन ते मथुरा पटदा श्री गुरु ग्रंथ साहब विच बैठ के दिखाया होया गुरु अर्जन जे दोहां विचों चोण करनी होवे की करोगे एक गुरु अर्जन असी इतिहास के पन्ने देखे वक् वक् रूपों में वेखे एक गुरु अर्जन श्री गुरु ग्रंथ साहब के सिंघासन विच बैठा गुरु पदवी की बराबरता लैन वाला मथुरा भट्ट वो सानू दिखा रहा है वो तो इतिहास वाला से कई बार पढ़िया है सानू पता है अज दिहाड़ा भी असी उस आधार पर मना रहे हैं इतिहासक आधार पर बैठा है शहीद हो शहीदों का सिरताज है क्योंकि
गुरु घर अंदर शहीदियां दी कड़ी जित्थों शुरू होंदी गुरु अर्जन पहले शहीद पर मैं सोचना ये साडे इतिहास दी याद है केड़ी अजीब गल है मथुरा पट जेड़ा गुरु अर्जन सानू दिखाना चाहता है सोचिया सानू दिखाना चाहता है और तत्तियां लोहां ते बैठा नहीं दसिया उन्हें तो जिक्र ही नहीं किया ਤੱਤੀਆਂ ਲੋਹਾਂ 'ਤੇ ਬੈਠਾ ਨਹੀਂ ਤੇ ਸਾਨੂੰ ਦੁਨੀਆਂ ਕਹਿੰਦੀ ਹੈ ਅਸੀਂ ਉਹਦਾ ਦਿਨ ਵੀ ਮਨਾ ਰਹੇ ਹਾਂ ਪਰ ਉਹ ਕਹਿੰਦਾ ਆਓ ਮੈਂ ਤੁਹਾਨੂੰ ਗੁਰੂ ਅਰਜਨ ਦਿਖਾਵਾਂ ਲੋ ਹੁਣ ਆਪਾਂ ਉਸ ਲਾਈਨ ਨੂੰ ਦੁਬਾਰਾ ਬਚੀਏ ਕਹਿੰਦਾ दुनिया के लोग गुरु अर्जन जेड़ा है वो पंजवी मूरत है मूरत लफ़्ज़ वरते हैं ते प्रमाण चढ़ी मूरत है मूरत पंथ प्रमाण पुरख गुरु अर्जन पिखोड़े हैं आओ अखां नाल देखो मैं तुहानूं दिखाना चाहना मथुरा पट कहिंदा मूरत पंच प्रमाण पुरख गुरु अर्जन पिरखो नैन केडी अजीब गल है मूर्त पंच प्रमाण का मतलब है पंजवी मूर्त हम पंजवी मूर्त साबित तो करना पाएगा ना मथुरा पट नूं मथुरा पट नूं गुरबाणी विच एक गल आख के एक जिम्मेवारी बन जाती है उन पंच पर मूर्त पंच प्रमाण पुरख आख्या पंजवी मूर्त प्रवान चढ़ी हुई मूर्त ते फिर उन्हों पंच मूर्त जड़ी है वो साबित करनी पाएगी क्योंकि गुरबाणी अंदर कुछ भी झूठ नहीं क्या फर्म है गुरबाणी सच है इत्थे अंकित होया एक एक लफज शकी नहीं हो सकता हुण मथुरा पाठ ਪਿੱਛੋਂ ਲੈਂਦਾ ਹੈ ਪਿੱਛੋਂ ਲੈਂਦਾ ਹੈ ਕਿ ਮੈਂ ਪੰਚ ਕਿਵੇਂ ਸਾਬਤ ਕਰਨਾ ਸ਼ਬਦ ਦਾ ਆਰੰਭ ਇੱਥੋਂ ਨਹੀਂ ਮੂਰਤ ਪੰਚ ਪ੍ਰਮਾਣ ਸ਼ਬਦ ਦਾ ਆਰੰਭ ਕਿੱਥੋਂ ਹੈ ਹਾਲਾਂਕਿ ਸਵਈ ਅਗਰਵਾਲ ਜੀ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਹੈ ਪਰ ਆਰੰਭ ਕਿੱਥੋਂ ਹੈ पंचमूर्त साबित करने ना सानू भी समझन की लोड़ है गुरबाणी समझिया बड़ा सवाल कहते ने मैं पंच साबित करने लई आरंभ करा सब तो पहला पहली मूर्त गुरु नानक है पर आपने
ਜੋਤ ਰੂਪ ਹਰ ਆਪ ਉਹ ਹੈ ਉਹਨੇ ਗੁਰੂ ਨਾਨਕ ਕਹਾ ਹੈ ਪਹਿਲੀ ਮੂਰਤ ਦਾ ਰੂਪ ਉਹਨੇ ਧਾਰਨ ਕੀਤਾ ਹੈ ਹੈ ਹਰੀ ਆਪ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਸਵਈਆ ਅੰਦਰ ਵੀ ਬਾਰ ਬਾਰ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਹਰ ਆਪ ਆਖਿਆ ਗਿਆ ਹਰ ਆਪ ਆਖਿਆ ਗਿਆ ਕਹਿਣ ਲੱਗੇ ਸਤ ਰੂਪ ਸਤ ਨਾਮ ਸਤ ਸੰਲੋਕ ਧਾਰੇ ਹੋ ਔਰ ਸਤ ਰੂਪ ਸਤ ਨਾਮ ਸਤ ਤੇ ਸੰਤੋਖ ਹਿਰਦੇ ਵਿੱਚ ਰੱਖ ਦਿੱਤਾ ਗਿਆ ਹੈ ਇੱਥੋਂ ਬਣਤ ਸ਼ੁਰੂ ਹੋਈ ਹੈ ਗੁਰੂ ਅਰਜਨ ਦੀ ਪੰਜਵੀਂ ਮੂਰਤ ਦੀ ਆਦਿ ਪੁਰਖ ਪ੍ਰਤੱਖ ਲਿਖਿਓ ਅੱਛਰ ਮਸਤਕ ਤੁਰ ਅੱਗੇ ਜਾ ਕੇ ਕਹਿੰਦਾ ਪ੍ਰਗਟ ਜੋਤ ਜਗਮਗ ਹੈ ਪ੍ਰਗਟ ਜੋਤ ਜਗਮਗ ਹੈ ਤੇਜ ਭੂ ਮੰਡਲ ਛਾਇਓ ਪਾਰਸ ਪਰਸ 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 ਕਿਉਂਕਿ ਪਾਰਸ ਪਹਿਲੀ ਵਾਰ ਇੱਕ ਵਾਰੀ ਲਫ਼ਜ਼ ਵਰਤਿਆ ਨਹੀਂ ਥਾਂ ਥਾਂ ਪਾਰਸ ਨਹੀਂ ਵਰਤਿਆ ਅੱਗੇ ਪਰਸ ਲਫ਼ਜ਼ ਵਰਤਿਆ ਪਾਰਸ ਜਿਹੜਾ ਉਹ ਕਿਸੇ ਨੂੰ ਪਰਸ ਕੇ ਨਹੀਂ ਬਣਿਆ ਪ੍ਰਭੂ ਜਿਹੜਾ ਜੋਤ ਰੂਪ ਹੈ ਉਹ ਕਿਸੇ ਤੋਂ ਨਹੀਂ ਪੈਦਾ ਹੋਇਆ ਉਹ ਆਪੇ ਆਪ ਨਿਰੰਜਨ ਸੋਹਰਿਆ ਇਸ ਲਈ ਉਹ ਪਾਰਸ ਹੈ ਉੱਥੇ ਲਫ਼ਜ਼ ਪਾਰਸ ਵਰਤਿਆ ਗਿਆ ਪਰ ਗੁਰੂ ਨਾਨਕ ਤੋਂ ਬਾਅਦ ਜਿੰਨੇ ਮੂਰਤਾਂ ਬਣੀਆਂ ਨੇ ਉਹ ਪਰਸ ਕੇ ਬਣੀਆਂ ਨੇ ਛੋ ਸੰਗਤ ਲੈਣਾ ਗੁਰੂ ਨਾਨਕ ਦੀ ਸੰਗਤ ਵਿੱਚ ਆਇਆ ਤਾਂ ਗੁਰੂ ਅੰਗਦ ਬਣਿਆ ਅਮਰਦਾਸ ਗੁਰੂ ਅੰਗਦ ਸਾਹਿਬ ਦੀ ਪਰਸ ਵਿੱਚ ਸਪਰਸ਼ ਵਿੱਚ ਆਇਆ ਛੋ ਵਿੱਚ ਆਇਆ ਸੰਗਤ ਵਿੱਚ ਆਇਆ ਤਾਂ ਗੁਰੂ ਅਮਰਦਾਸ ਇਸ ਲਈ ਅਗਲੇ ਪਾਸੇ ਸਾਰੇ ਲਫ਼ਜ਼ ਪਰਸ ਨੇ ਪਰਸ ਦਾ ਮਤਲਬ ਹੁੰਦਾ ਸਪਰਸ਼ ਕਰਨਾ ਛੋਣਾ ਸੰਗਤ ਕਰਨੀ ਤੇ ਪਾਰਸ ਦਾ ਮਤਲਬ ਹੁੰਦਾ ਕਿੰਦੀ ਸੰਗਤ ਕਰਨੀ ਸ਼ੁਰੂ ਹੋਈ ਪਾਰਸ ਤੋਂ ਕਹਿਣ ਲੱਗੇ ਪ੍ਰਗਟ ਜੋਤ ਜਗਮਗ ਤੇਜ ਭੂ ਮੰਡਲ ਛਾਇਓ ਪਾਰਸ ਪਰਸ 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 ਗੁਰ ਗੁਰੂ ਕਹਾਇਓ ਗੁਰ ਪੰਜ ਪ੍ਰਮਾਣ ਸਾਬਤ ਕਰ ਰਹੇ ਅਕਾਲ ਪੁਰਖ ਜੋਤ ਰੂਪ ਨੇ ਆਪ ਗੁਰੂ ਨਾਨਕ ਦਾ ਨਾਮ ਪਹਿਲੀ ਮੂਰਤ ਦਾ ਨਾਮ ਪ੍ਰਾਪਤ ਕੀਤਾ ਤੇ ਉਸ ਤੋਂ ਬਾਅਦ ਛੋਹ ਕੇ ਉਹਦੇ ਪਰਸਨ ਨਾਲ ਗੁਰੂ ਅੰਗਦ ਬਣੇ ਉਹਦੇ ਪਰਸਨ ਨਾਲ ਗੁਰੂ ਅਮਰਦਾਸ ਬਣੇ ਉਹਦੇ ਪਰਸਨ ਨਾਲ ਗੁਰੂ ਰਾਮਦਾਸ ਬਣੇ ਜੇ ਪਰਸ ਨਾ ਹੁੰਦਾ ਤਿੰਨ ਵਾਰ ਤੇ ਪਾਰਸ ਹੀ ਰਹਿ ਜਾਂਦਾ ਉਹ ਹਮੇਸ਼ਾ ਹੈ ਉਹ ਅਵਿਨਾਸ਼ੀ ਹੈ ਕਹਿਣ ਲੱਗੀ ਪਰਸ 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 ਗੁਰ ਗੁਰੂ ਕਹਾਇਓ ਭਨ ਮਥਰਾ ਮੂਰਤ ਸਦਾ ਫਿਰ ਲਾਏ ਚਿੱਤ ਸਨ ਮੁਖ ਰਹੋ ਕਲ ਯੁਗ ਜਹਾਰ ਅਰਜਨ ਗੁਰੂ ਹੁਣ ਦੇਖਣਾ ਹੀ ਹੈ ਜਿੱਥੋਂ ਪਹਿਲੀ ਮੂਰਤ ਆਰੰਭ ਹੋਈ ਉਹ ਤੇ ਹੈ ਜੋਤ ਰੂਪ ਉਹ ਤਸਵੀਰ ਹੈ ਹੀ ਨਹੀਂ ਉਹ ਤਸਵੀਰ ਹੈ ਹੀ ਨਹੀਂ ਇੱਕ ਹੋਰ ਖਿਆਲ ਕਰਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਸ ਲਈ ਇਤਿਹਾਸ ਦੀ ਗੱਲ ਕੋਈ ਨਹੀਂ ਆਖਰ ਗੁਰੂ ਅਰਜਨ ਪਾਤਸ਼ਾਹ ਜੀ ਤੱਕ ਜੇ ਇਤਿਹਾਸ ਲਿਖਦੇ ਤਾਂ ਬੜਾ ਵੱਡਾ ਗ੍ਰੰਥ ਬਣਦਾ ਸੀ ਇਤਿਹਾਸਕਾਰਾਂ ਨੇ ਇਤਿਹਾਸ ਲਿਖੇ ਹੀ ਨੇ
अपने आप नूं महान विद्वान ते लिखारी राइटर साबित करन वालियां ने कलमा एक नहीं दो नहीं अनेक कलमा ने रूप धारण किया इतिहास का। मैं कई बार हैरान हूं कि गुरु ने अपनी हथी कोई इतिहास नहीं लिखा, इतिहास ग्रंथ नहीं लिखे। दसो गुरबाणी लिखी, गुरबाणी कत्तर कीती, गुरबाणी कत्तर कीती। अज श्री गुरु ग्रंथ साहब के रूप में साढ़े को गुरबाणी है। दसो कोई एक इतिहास का ग्रंथ मेरे सामने ले आओ जेड़ा आखिए भी गुरु नानक ने लिखा हो, गुरु अंगद साहब ने लिखा हो, गुरु अमरदास साहब ने लिखा हो, गुरु रामदास साहब ने लिखा हो, जां गुरु अर्जन साहब ने लिखा हो। कोई विद्वान वो ग्रंथ सामने ले आएगा कि जेड़ा गुरु ने लिखे क्यों नहीं लिखा गया, क्यों नहीं लिखे। ये 1439 पन्ने श्री गुरु ग्रंथ साहब की बाणी दे एकत्र कीते जा सके, किसी दे हो भगतां दे लिखी हुई बाणी भी थां थां तो एकत्र करके एक ग्रंथ का रूप श्री गुरु ग्रंथ साहब पातशाह जी का रूप दे के सानू शीश झुकाने लई हुक्म किया जा सकता है। ताकि गुरु अर्जन पातशाह जी ने गुरु नानक का इतिहास नहीं पढ़िया होगा, मैं तो कालू के घर पैदा होए हैं इतिहास कहते हैं। माता तृप्ता नदी माता का नाम से तलवंडी उस शहर का उस पिंड का उस कस्बे का नाम से जिंदाबाद ननकाणा साहब नाम रखा गया। कि ये गल गुरु अर्जुन साहब ने ना पढ़ी होगी, अजीब गल है। भाई बाला जन्म के नाम थले तो जन्म साखी लिखी गई, पर जो कुछ गल्ला आज के समा सानू विचारन लई मजबूर, जो असं परंपरावादी हो जाने साड़ियां अखां बंद हो जाएगी। परंपरावाद तो वो है जिथे जाके सोच दे दरवाजे बंद, कुछ सोचने की जोड़ ही नहीं। साढ़े माता पिता साढ़े बजुर्ग करते सुना सी भी करी जाए बस। ਮੈਨੂੰ ਸੋਹਣ ਸਿੰਘ ਸੀਤਲ ਦੀ ਢਾਡੀ ਹੁੰਦਾ ਸੀ ਬਜ਼ੁਰਗ, ਇੱਕ ਵਾਰ ਮੈਂ ਉਹਨੂੰ ਸਾਹਮਣੇ ਬੈਠਾ ਸੁਣ ਰਿਹਾ ਸੀ, ਉਹਨੇ ਬੜੀ ਖੂਬਸੂਰਤੀ ਇੱਕ ਐਗਜ਼ਾਮਪਲ ਦਿੱਤੀ ਪਰੰਪਰਾਵਾਦ ਦਾ। ਕਹਿੰਦਾ ਬੱਚੀਆਂ ਜਦੋਂ ਰੋਟੀ ਪਕਾਉਣ ਲੱਗਦੀਆਂ ਨੇ ਨਾ ਅੱਗੇ ਅੱਗੋਂ ਆਟਾ ਤੋੜ ਕੇ ਥੋੜ੍ਹਾ ਜਿਹਾ ਪਿੱਛੇ ਰੱਖ ਦਿੰਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਉਂ ਰੱਖਦੀਆਂ ਨੇ। ਜੇ ਉਹਨਾਂ ਕੋਲ ਪੁੱਛੀਏ ਨਾ ਕਹਿੰਦੇ ਬਾਬਾ ਮੈਨੂੰ ਨਹੀਂ ਪਤਾ, ਮੇਰੀ ਮਾਤਾ ਵੀ ਰੱਖਦੀ ਸੀ, ਮੇਰੀ ਸੱਸ ਵੀ ਰੱਖਦੀ ਸੀ, ਮੈਂ ਮੇਰੇ ਤੋਂ ਅੱਗੋਂ ਤੋੜ ਕੇ ਪਿੱਛੇ ਰੱਖਣੀ ਸ਼ੁਰੂ ਕਰ ਦਿੱਤੀ। ਕਹਿੰਦਾ ਇਹ ਨਹੀਂ ਜਾਣਦੀ ਹਾਂ ਅਸਲ ਜਦੋਂ ਰੋਟੀ ਪਕਾਉਣੀ ਸ਼ੁਰੂ ਹੁੰਦੀ ਬੱਚੇ ਕਾਹਦੇ ਪੈ ਜਾਂਦੇ ਨੇ ਮੈਨੂੰ ਪਹਿਲਾਂ ਤੂੰ ਮੈਨੂੰ ਅਤੇ ਪੁਰਾਣੇ ਬਜ਼ੁਰਗਾਂ ਮਾਤਾਵਾਂ ਦੇ ਹਿਰਦੇ ਤੋਂ ਅਸੀਂ ਪਹਿਲੀ ਰੋਟੀ ਜਿਹੜੀ ਹੈ ਦਾਨ ਪੁੰਨ ਕਿਸੇ ਗਰੀਬ ਨੂੰ ਦਿੱਤੀ ਜਾਏ, ਲੋੜਵੰਦ ਦਿੱਤੀ ਜਾਏ, ਗੁਰਦੁਆਰੇ ਭੇਜੀ ਜਾਏ। ਉਹ ਫਿਰ ਜਦੋਂ ਬੱਚੇ ਕਾਹਲੇ ਪੈ ਦੱਸਣ ਤੇ ਅੱਗੋਂ ਆਟਾ ਤੋੜ ਕੇ ਪਿੱਛੇ ਰੱਖ ਪਕਾ ਬਾਅਦ ਚ ਲਵਾਂਗੇ, ਪਰ ਆਰੰਭ ਦਾ ਆਟਾ ਉਸ ਪਾਸੇ। ਉਹ ਕਹਿੰਦੇ ਗੱਲ ਤਾਂ ਮਸਲਾ ਤਾਂ ਇਹ ਸੀ ਦਿਮਾਗੀ ਕਿਆਫਾ, ਪਰ ਪਤਾ ਕਿਸੇ ਨੂੰ ਨਹੀਂ, ਸਿਰਫ ਰੋਟੀ ਉਹ ਪਰੰਪਰਾ ਬਣੀ ਹੋਈ ਹੈ ਅੱਗੋਂ ਤੋੜ ਕੇ ਪਿੱਛੇ ਰੱਖਣ ਦੀ। ਸਾਡੀ ਹਾਲਤ ਵੀ ਅਸੀਂ ਪਰੰਪਰਾ ਬਣਾ ਲੈਂਦੇ ਹਾਂ। ਮੈਂ ਪੁੱਛਦਾ ਵਿਚਾਰਿਓ ਗੁਰੂ ਨਾਨਕ ਦਾ ਇਤਿਹਾਸ, ਤਲਵੰਡੀ ਦੀ ਗੱਲ, ਮਾਤਾ ਤ੍ਰਿਪਤਾ ਦੀ, ਪਿਤਾ ਕਾਲੂ ਦੀ ਗੱਲ, ਭੈਣ ਨਾਨਕੀ ਦੀ ਗੱਲ ਗੁਰੂ ਅਰਜਨ ਸਾਹਿਬ ਨੇ ਨਹੀਂ ਸੁਣੀ ਹੋਏਗੀ। ਜੇ ਕੋਈ ਹੁੰਦੀ ਇਤਿਹਾਸ ਦੀ ਗੱਲ ਭਾਵੇਂ ਭਾਈ ਵਾਲੇ ਦੀ ਜਨਮ ਸਾਖੀ ਲੈ ਲਓ, ਜੇ ਕੋਈ ਐਸਾ ਗ੍ਰੰਥ ਹੁੰਦਾ ਤੇ ਉਹਨਾਂ ਨਾ ਪੜ੍ਹਿਆ ਹੁੰਦਾ, ਜੇ ਪੜ੍ਹਿਆ ਹੁੰਦਾ ਤੇ ਫਿਰ ਕੀ ਕਾਰਨ ਹੈ
ਉਹਨਾਂ ਨੇ ਗੁਰੂ ਨਾਨਕ ਦੀ ਉਹ ਗੱਲ ਕਿਉਂ ਨਹੀਂ ਕੀਤੀ? ਗੁਰੂ ਨਾਨਕ ਤਾਂ ਜਪਜੀ ਸਾਹਿਬ ਤਾਂ ਲਿਖ ਦਿੱਤਾ, ਗੁਰੂ ਨਾਨਕ ਦਾ ਜਪਜੀ ਸਾਹਿਬ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦਿੱਤਾ, ਮਾਤਾ ਤ੍ਰਿਪਤਾ ਪਿਤਾ ਕਾਲੂ ਦਾ ਨਾਂ ਨਹੀਂ ਲਿਖਿਆ। ਚੱਲੀ ਜਾਂਦੀ ਹੈ, ਮੈਨੂੰ ਨਾਲ ਨਾਲ ਦੇਖਿਆ ਪੈਂਦਾ ਸਮਾਂ ਦੀ ਲਿਮਿਟ। ਕਈ ਵਾਰ ਇਹ ਜੇ ਖਾਸ ਦਿਹਾੜਿਆਂ 'ਤੇ ਐਸੇ ਟੌਪਿਕ ਸਾਹਮਣੇ ਆਉਂਦੇ ਨੇ ਜਿਹੜੇ ਵਿਚਾਰ ਨੇ ਪਹਿਲੇ, ਉਹਦਾ ਕਾਰਨ ਕਿਉਂਕਿ ਗੁਰੂ ਨੇ ਕਿਸੇ ਨੇ ਵੀ ਇਤਿਹਾਸ ਨਹੀਂ ਲਿਖਿਆ। ਇਤਿਹਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਉਹਨਾਂ ਨੇ ਤਾਂ ਬਾਣੀ ਲਿਖੀ ਨਾ, ਉਸ ਤੋਂ ਬਾਅਦ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਆਈ, ਉਹਨਾਂ ਨੇ ਵੀ ਆਪਣੀ ਸ਼ਹੀਦੀ ਦਾ ਇਤਿਹਾਸ ਲਿਖਿਆ। ਚਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਦਾ ਜ਼ਿਕਰ ਵੀ ਉਹਨਾਂ ਨੇ ਨਹੀਂ ਕੀਤਾ। ਗੁਰੂ ਅਰਜਨ ਪਾਤਸ਼ਾਹ ਜੀ ਨੇ ਪਹਿਲੀਆਂ ਚਾਰ ਜਿਹੜੇ ਸਰੂਪ ਸਨ, ਪਹਿਲੀਆਂ ਚਾਰ ਮੂਰਤਾਂ ਦੇ ਇਤਿਹਾਸ ਦਾ ਗੱਲ ਨਹੀਂ ਕੀਤੀ। ਲਾਹੌਰ ਇੱਥੇ ਰੁਕਣਾ ਕਿਉਂ ਨਹੀਂ ਕੀਤਾ? ਕਿਉਂਕਿ ਇਤਿਹਾਸ ਸਰੀਰ ਦਾ ਬਣਦਾ ਹੈ। ਇਤਿਹਾਸ ਬਣਦਾ ਹੀ ਸਰੀਰ ਦਾ, ਜੋ ਮੈਂ ਕਰਾਂਗਾ ਕਰਮ ਧਰਤੀ ਹੈ ਨਾ, ਜੋ ਮੈਂ ਕਰਾਂਗਾ ਉਹ ਇਤਿਹਾਸ ਬਣੇਗਾ। ਦੁਨੀਆਂ ਦੇ ਹੋਰ ਰਾਈਟਰਾਂ ਨੇ ਗੁਰੂ ਦੀਆਂ ਗੱਲਾਂ ਲਿਖ ਲਿਖ ਕੇ ਸਾਰਾ ਜਿੰਨਾ ਗੁਰੂ ਸੰਬੰਧੀ ਸਾਨੂੰ ਮਟੀਰੀਅਲ ਮਿਲਦਾ ਨਾ, ਮੈਟਰ ਮਿਲਦਾ, ਉਹ ਸਾਰਾ ਦੂਜਿਆਂ ਦੀ ਕਲਮ ਤੋਂ ਕਿਸੇ ਰਾਈਟਰ ਦਾ ਲਿਖਿਆ ਹੋਇਆ, ਗੁਰੂ ਨਾਨਕ ਦਾ ਲਿਖਿਆ ਹੋਇਆ ਨਹੀਂ। ਇੰਨਾ ਵੱਡਾ ਗ੍ਰੰਥ ਸਾਡੀ ਝੋਲੀ ਪਾਉਣ ਵਾਲਾ ਗੁਰੂ ਨਾਨਕ ਚਾਰ ਗੱਲਾਂ ਇਹ ਨਹੀਂ ਲਿਖ ਸਕਦਾ, ਮੇਰੇ ਪਿਤਾ ਦਾ ਨਾਮ ਮਾਤਾ ਕਾਲੂ ਸੀ ਇਹਨੇ ਨਹੀਂ ਲਿਖ ਸਕਿਆ। ਕਾਰਨ ਪਛਾਣੀਏ ਸਾਨੂੰ ਸੱਚਾਈ ਤੱਕ ਪਹੁੰਚਣ ਲਈ ਬਹੁਤ ਕੁਛ ਸੋਚਣਾ ਪੈਂਦਾ, ਕਿਉਂਕਿ ਇਤਿਹਾਸ ਬਣਦਾ ਹੈ ਸਰੀਰ ਦਾ, ਤੇ ਗੁਰੂ ਸਰੀਰ ਨੇ। ਇਸ ਲਈ ਉਹ ਨਾਨਕ ਦਾ ਇਤਿਹਾਸ ਲਿਖਿਆ ਕਿ ਗੁਰੂ ਨਾਨਕ ਦਾ ਲਿਖੇ? ਜੇ ਗੁਰੂ ਲਿਖੇ ਤਾਂ ਲੈਣੇ ਦਾ ਇਤਿਹਾਸ ਲਿਖੇ ਕਿ ਗੁਰੂ ਅੰਗਦ ਸਾਹਿਬ ਦਾ ਲਿਖੇ? ਜੇ ਇਤਿਹਾਸ ਲਿਖੇ ਤਾਂ ਅਮਰਦਾਸ ਦਾ ਲਿਖੇ ਕਿ ਗੁਰੂ ਅਮਰਦਾਸ ਦਾ ਲਿਖੇ? ਜੇ ਇਤਿਹਾਸ ਲਿਖੇ ਤਾਂ ਬਾਬਾ ਜੇਠਾ ਦਾ ਲਿਖੇ ਕਿ ਗੁਰੂ ਰਾਮਦਾਸ ਸਾਹਿਬ ਦਾ ਲਿਖੇ? ਕਿ ਮੈਂ ਤੇ ਕਾਲੂ ਦੇ ਘਰ ਤਾਂ ਨਾਨਕ ਪੈਦਾ ਹੋਇਆ ਹੈ, ਗੁਰੂ ਤਾਂ ਸ਼ਬਦ ਹੈ, ਤੇ ਉਹ ਸ਼ਬਦ ਮੈਂ ਤੇ ਕਾਲੂ ਦੇ ਘਰ ਪੈਦਾ ਨਹੀਂ ਹੋਇਆ। ਜਿਹੜੀ ਬਾਣੀ ਹੈ ਉਹ ਮੈਂ ਤੇ ਕਾਲੂ ਦੇ ਘਰ ਪੈਦਾ ਨਹੀਂ ਹੋਇਆ, ਨਾਨਕ ਮੈਂ ਤੇ ਕਾਲੂ ਦੇ ਘਰ ਪੈਦਾ ਹੋਇਆ। ਤੇ ਜਦੋਂ ਆਖਿਆ ਨਾ ਬਾਣੀ ਗੁਰੂ, ਆਖਿਆ ਜੀ ਉਹ ਕਿੱਥੋਂ ਆਈ, ਉਦੋਂ ਇਹ ਲਫ਼ਜ਼ ਕਹਿ ਦਿੱਤੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੇ ਨਾ ਕਰੀ ਗਿਆਨ ਵੇਲਾ ਲੋ ਬਾਣੀ ਗੁਰੂ। ਗੁਰੂ ਤਾਂ ਬਾਣੀ ਹੈ, ਨਾਨਕ ਤਾਂ ਦੇ ਉਹਦੇ ਵਿੱਚ ਬਾਣੀ ਪ੍ਰਵੇਸ਼ ਕੀਤੀ ਹੈ, ਤੇ ਮੈਂ ਤਾਂ ਕਾਲੂ ਦੇ ਘਰ ਨਾਨਕ ਪੈਦਾ ਹੋਇਆ ਹੈ, ਦੇ ਨੇ ਜਨਮ ਲਿਆ, ਦੇ ਗੁਰੂ ਨੇ, ਤੇ ਇਤਿਹਾਸ ਗੁਰੂ ਦਾ ਲਿਖਣਾ ਸੀ ਕਿ ਦੇ ਦਾ ਲਿਖਣਾ ਸੀ? ਇਸੇ ਲਈ ਗੁਰੂ ਨਾਨਕ ਤੋਂ ਲੈ ਕੇ ਸਾਰੇ ਗੁਰੂਆਂ ਦੀ ਕਲਮ ਵਾਲਾ ਦੇਖ ਲਓ, ਇੰਨਾ ਵੱਡਾ ਖਜ਼ਾਨਾ ਲਿਖਤ ਦਾ ਇਕੱਤਰ ਕਰ ਸਕਦੇ ਨੇ, ਪਰ ਕਿਸੇ ਗੁਰੂ ਨੇ ਕੋਈ ਇਤਿਹਾਸ ਦਾ ਇੱਕ ਗ੍ਰੰਥ ਨਹੀਂ ਲਿਖਿਆ। ਜੇ ਹੈ ਤਾਂ ਮੈਨੂੰ ਸਮਝ ਲਿਆ,
ਕਿਸੇ ਗੁਰੂ ਦਾ ਲਿਖਿਆ ਹੋਇਆ ਨਹੀਂ, ਇਤਿਹਾਸ ਦਾ ਪੜ੍ਹਨਾ ਹੋਇਆ ਨਹੀਂ। ਹੁਣ ਕਿਉਂਕਿ ਇਤਿਹਾਸ ਦਾ ਸੰਬੰਧ ਸਰੀਰ ਨਾਲ ਹੈ, ਸਰੀਰ ਗੁਰੂ ਨਹੀਂ, ਗਲਤ ਕੀਤੀ ਸੀ ਨਾ। ਸਾਡਾ ਰੱਬ ਗੁਰੂ ਸਰੀਰ ਹੈ ਨਾ, ਸਾਡਾ ਗੁਰੂ ਸਰੀਰ ਹੈ ਨਾ ਸਿੱਖ ਸਰੀਰ ਹੈ, ਤਿੰਨੋਂ ਚੀਜ਼ਾਂ ਸਰੀਰ ਕੋਈ ਨਹੀਂ। ਰੱਬ ਵੀ ਜੋਤ ਹੈ ਤੇ ਗੁਰੂ ਵੀ ਬਾਣੀ ਸ਼ਬਦ ਹੈ ਤੇ ਸਿੱਖ ਵੀ ਸੁਰਤ ਹੈ। ਸ਼ਬਦ ਗੁਰੂ ਸੁਰਤ ਗੁਣ ਚੇਲਾ, ਇਹ ਤਿੰਨੋਂ ਚੀਜ਼ਾਂ ਸਰੀਰ ਰਹਿਤ ਨੇ। ਇਹਦਾ ਮਤਲਬ ਤਿੰਨਾਂ ਚੀਜ਼ਾਂ ਦਾ ਇਤਿਹਾਸ ਨਹੀਂ ਲਿਖਿਆ ਜਾ ਸਕਦਾ। ਇਤਿਹਾਸ ਕਰੀਬ ਸਰੀਰ ਕੇਵਲ ਤੇ ਕੇਵਲ ਸਰੀਰ ਦਾ ਬਣਦਾ ਹੈ। ਹੁਣ ਜਦੋਂ ਇਹੋ ਹੀ ਮਸਲਾ ਬਿਲਕੁਲ ਵੱਖ ਵੱਖ ਰੂਪਾਂ ਵਿੱਚ ਵੇਖਾਂਗੇ ਤਾਂ ਸਾਨੂੰ ਹੁਣ ਪਤਾ ਲੱਗੇਗਾ ਕਿ ਚੰਦੂ ਨੇ ਜਾਂ ਜਹਾਂਗੀਰ ਨੇ, ਜਿਹਨਾਂ ਦੋਵਾਂ ਦਾ ਨਾਮ ਬੋਲਦਾ, ਤੱਤੀਆਂ ਲੋਹਾਂ ਤੇ ਬਿਠਾਉਣ ਦਾ ਫੈਸਲਾ ਕੀਤਾ ਤਿੰਨੋਂ ਸਰੀਰ ਨੂੰ। ਬਹੁਤ ਦਿਲ ਹੋਈ, ਮੈਂ ਇੱਕ ਵਾਰ ਕੀਤੀ ਸੀ, ਸਰੀਰ ਨੂੰ ਕਤਲ ਕੀਤਾ ਜਾ ਸਕਦਾ ਹੈ, ਸਰੀਰ ਨੂੰ ਜੇਲ੍ਹ ਵਿੱਚ ਸੁੱਟਿਆ ਜਾ ਸਕਦਾ ਹੈ, ਆਤਮਾ ਨੂੰ ਨਹੀਂ, ਜੀਵ ਨੂੰ ਨਹੀਂ। ਨਾ ਜੀਵ ਮਰੇ, ਨਾ ਬੁੱਢੇ ਧਰੇ, ਨਾ ਉਹ ਡੁੱਬਦਾ ਨਾ ਉਹ ਮਰਦਾ ਹੈ। ਉਹਦਾ ਸੰਬੰਧ ਆਰਾਮ ਕੀ ਅੰਸ਼ ਹੈ, ਕਪਗੀਰ ਹਮ ਰਾਮ ਕੀ ਅੰਸ਼, ਉਹ ਕਿਉਂਕਿ ਰਾਮ ਦੀ ਅੰਸ਼ ਹੈ। ਇਸ ਲਈ ਅੱਗੇ ਵੀ ਇੱਕ ਵਾਰੀ ਆ ਚੁੱਕਾ ਕਿ ਬਾਬਾ ਕਬੀਰ ਜੀ ਨੇ ਇਸੇ ਲਈ ਕਹਿ ਕਵਿਤਾ ਕਹਿ ਦਿੱਤਾ, ਕਹਿ ਕਵਿਤ ਸੰਤਨ ਸੰਗ ਕਬੀਰਾ ਵਿਗੜਿਓ ਸੋ ਕਬੀਰ ਰਾਮੇ ਹੋਏ ਵਿਗੜਿਓ, ਰੱਬ ਹੋ ਗਏ ਕਿ ਰੱਬ ਦੀ ਕੋਈ ਵੱਖਰੀ ਸ਼ਕਲ। ਇੱਕ ਪਾਸੇ ਕਹਿ ਦਿੱਤਾ ਰੱਬ ਜੋਤ ਰੂਪ ਹੈ ਤੇ ਫਿਰ ਰੱਬ ਦੀ ਕੋਈ ਸ਼ਕਲ ਵੱਖਰੀ ਸੀ ਜਿਹੜਾ ਕੋਈ ਕਬੀਰ ਉਹਦੇ ਵਰਗਾ ਹੋ ਗਿਆ। ਉਹ ਹੈ ਸੀ ਸੁਭਾਅ, ਆਦਤਾਂ, ਗੁਣ, ਤੇ ਉਹ ਆਦਤਾਂ ਤੇ ਗੁਣ ਜਦੋਂ ਗੁਰੂ ਅਰਜਨ ਸਾਹਿਬ ਵਿੱਚ ਆਏ, ਇਹੋ ਹੀ ਲਫ਼ਜ਼ ਮਤਲਬ ਭੱਟ ਨੇ ਕਹਿ ਦਿੱਤੇ, ਉੱਥੇ ਲਫ਼ਜ਼ ਨੇ ਸ਼ਬਦ ਸਾਰ ਸ਼ਬਦ ਸਾਰ ਹਰ ਸਨ ਉਧਾਰ ਧਰਮ ਧੀਰ ਗੁਰਮਤ ਗੰਭੀਰ ਪਰ ਦੁੱਖ ਵਿਸਾਰ ਧਰਮ ਧੀਰ ਗੰਭੀਰ ਪਰ ਦੁੱਖ ਵਿਸਾਰ ਸ਼ਬਦ ਸਾਰ ਹਰ ਸਾਨੂੰ ਸਾਰ ਸ਼ਬਦ ਜਿਹੜਾ ਸ੍ਰੇਸ਼ਟ ਸ਼ਬਦ ਦਾ ਸਾਰ ਤੱਤ ਜਾਣਨਾ ਤੇ ਉਸ ਪ੍ਰਭੂ ਵਰਗਾ ਉਦਾਰ ਚਿੱਤ, ਉਹਦੇ ਵਰਗਾ ਦਿਲ। ਸਰੀਰ ਤਾਂ ਹੈ ਨਹੀਂ, ਹੁਣ ਤੱਤੀਆਂ ਲੋਹਾਂ ਤੇ ਚੰਦੂ ਨੂੰ ਕਿਉਂ ਬਿਠਾਇਆ ਸੋਚਣਾ ਪਏਗਾ। ਇਹੋ ਮੈਂ ਅਰਜ਼ ਕੀਤੀ ਸੀ, ਬਹੁਤ ਦਿਲ ਹੋਈ ਇੱਕ ਵਾਰ ਕਿ ਉਹਨੇ ਸੋਚਿਆ ਸੀ ਖੌਰੇ ਗੁਰੂ ਅਰਜਨ ਜਿਹੜਾ ਨੂੰ ਤੱਤੀਆਂ ਲੋਹਾਂ ਤੇ ਬਿਠਾ ਕੇ ਖਤਮ ਕਰ ਦਿਆਂਗਾ, ਇਹ ਲਹਿਰ ਹੀ ਖਤਮ ਹੋ ਜਾਏਗੀ, ਇਹ ਸਿੱਖੀ ਸਿਧਾਂਤ ਦੀ ਲਹਿਰ ਮਿਟ ਜਾਏਗੀ। ਜਦੋਂ ਗੁਰੂ ਅਰਜਨ ਨੂੰ ਤੱਤੀਆਂ ਲੋਹਾਂ ਤੇ ਬਿਠਾ ਕੇ ਖਤਮ ਕਰ ਦਿਆਂਗਾ, ਉਹਨੂੰ ਇਹ ਪਤਾ ਨਹੀਂ ਸੀ ਗੁਰੂ ਅਰਜਨ ਸਰੀਰ ਤੇ ਹੈ ਨਹੀਂ, ਦੋਵਾਂ ਚ ਹੈ ਨਾ। ਇੱਕ ਪਾਸੇ ਗੁਰੂ ਅਰਜਨ ਨੂੰ ਤੱਤੀਆਂ ਲੋਹਾਂ ਤੇ ਬਿਠਾਇਆ ਜਾ ਰਿਹਾ, ਅਸੀਂ ਤੱਤੀਆਂ ਲੋਹਾਂ ਦਾ ਜ਼ਿਕਰ ਇਤਿਹਾਸਿਕ ਤੌਰ ਤੇ ਕਰ ਰਹੇ ਹਾਂ, ਉਸੇ ਦਾ ਦਿਨ ਤੱਤੀਆਂ ਲੋਹਾਂ ਦਾ ਇਤਿਹਾਸਿਕ ਤੌਰ ਤੇ ਮਨਾ ਰਹੇ ਹਾਂ। ਤੇ ਮੈਂ ਕਿਹਾ ਕਿਹੜੀ ਅਜੀਬ ਗੱਲ ਹੈ, ਜੇ ਉਸੇ ਗੁਰੂ ਅਰਜਨ ਕੋਲੋਂ ਕੋਈ ਪੁੱਛਦਾ ਹੈ
ਤੇ ਉਹ ਕਹਿੰਦਾ ਤਪਤ ਮੈਂ ਠਾਂਡ ਵਰਤਾਈ ਅਨੰਦ ਹੋਇਆ ਹੁਣ ਕਿਹੜਾ ਗੁਰੂ ਅਰਜਨ ਹੋਇਆ ਜਿਹੜਾ ਸ਼ਬਦ ਹੈ ਉਹਦਾ ਸਰੀਰ ਕੋਈ ਨਹੀਂ ਪਰਿਵਾਰ ਅੱਧਾ ਪਲੋਕੀਆਂ ਵੀ ਮੈਂ ਬੋਲ ਰਿਹਾ ਤੁਹਾਡੇ ਤੱਕ ਸ਼ਬਦ ਪਹੁੰਚ ਰਿਹਾ ਕੋਈ ਇਹਦੀ ਵੀਡੀਓ ਨਹੀਂ ਬਣਾ ਸਕਦਾ ਕੋਈ ਇਹਦੀ ਫੋਟੋ ਨਹੀਂ ਖਿੱਚ ਸਕਦਾ ਦਿਸਦਾ ਹੀ ਨਹੀਂ ਹੁਣ ਦੇਖਣੇ ਤੱਤੀਆਂ ਲੋਹਾਂ ਤੇ ਬੈਠਾ ਅਸੀਂ ਉਹ ਦਿਨ ਮਨਾ ਰਹੇ ਹਾਂ ਦੁਨੀਆਂ ਮਨਾ ਰਹੀ ਕਿਉਂਕਿ ਇਤਿਹਾਸ ਦੇ ਪੰਨਿਆਂ ਤੇ ਇਤਿਹਾਸ ਦੇ ਪੰਨੇ ਜਿੰਨੇ ਲਿਖੇ ਹੋਏ ਨੇ ਗੁਰੂ ਦੇ ਲਿਖੇ ਹੋਏ ਨਹੀਂ ਉਹ ਕਿਸੇ ਹੋਰ ਦੇ ਲਿਖੇ ਹੋਏ ਨੇ ਉਹਨਾਂ ਕਿਆਫਿਆਂ ਵਿੱਚ ਕਿਉਂ ਅੰਤਰ ਆ ਗਿਆ ਉਹਨਾਂ ਤੱਤੀਆਂ ਲੋਹਾਂ ਤੇ ਬਿਠਾਉਣ ਵਾਲੇ ਨੇ ਇਹ ਕਿਆਫਾ ਲਗਾ ਲਿਆ ਵੀ ਇਹ ਗੁਰੂ ਅਰਜਨ ਸਾਹਿਬ ਨੂੰ ਇਉਂ ਖਤਮ ਕੀਤਾ ਜਾ ਸਕਦਾ ਹੈ ਇਹਦੇ ਖਤਮ ਹੋਣ ਨਾਲ ਸਿੱਖੀ ਲਹਿਰ ਸਮਾਪਤ ਹੋ ਜਾਏਗੀ ਉਹਨੂੰ ਵੀ ਪਤਾ ਸੀ ਵੀ ਗੁਰੂ ਅਰਜਨ ਉਹ ਨਹੀਂ ਜਿਹੜਾ ਤੱਤੀਆਂ ਲੋਹਾਂ ਤੇ ਬੈਠਾ ਹੈ ਇਹ ਉਹ ਨਹੀਂ ਜਿਹੜਾ ਤੱਤੀਆਂ ਲੋਹਾਂ ਤੇ ਬੈਠਾ ਉਹ ਤਾਂ ਸਰੀਰ ਮੈਂ ਕੋਈ ਦੁਬਾਰਾ ਦਰਾਂ ਦੇ ਅੰਦਰ ਕੀਤੀ ਸੀ ਜੇਲ੍ਹਾਂ ਵਿੱਚ ਨੌਜਵਾਨ ਬੰਦ ਹੋਏ ਆਪ ਪਿਛਲੇ ਸਮੇਂ ਅੰਦਰ ਹਜ਼ਾਰਾਂ ਆਦਮੀਆਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ ਪਰ ਸਰੀਰ ਨੂੰ ਦਰਵਾਜ਼ੇ ਤੇ ਖਲੋਤੇ ਪਹਿਰੇਦਾਰ ਸਰੀਰ ਬਾਹਰ ਕ੍ਰਾਸ ਕਰੇ ਨਿਕਲੇਗਾ ਉੱਥੋਂ ਉਹਨਾਂ ਨੂੰ ਪਤਾ ਲੱਗ ਜਾਏਗਾ ਪਹਿਰੇਦਾਰ ਤੇ ਅੰਦਰ ਬੈਠੇ ਹੋਏ ਕੈਦੀ ਦਾ ਮਨ ਕਿਤੇ ਭਟਕਦਾ ਰਿਹਾ ਕਿਤੇ ਘਰ ਦੇ ਪਰਿਵਾਰ ਵਿੱਚ ਫਿਰਦਾ ਰਿਹਾ ਉਹਨਾਂ ਨੂੰ ਪਤਾ ਨਹੀਂ ਕੋਈ ਪਾਬੰਦੀ ਨਹੀਂ ਲਾ ਸਕਦਾ ਜੀਉ ਤੇ ਕੋਈ ਪਾਬੰਦੀ ਨਹੀਂ ਪਾਬੰਦੀ ਕੇਵਲ ਸਰੀਰ ਤੇ ਹੁਣ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ ਵਾਲੇ ਇਸ ਕਿਆਫੇ ਨਾਲ ਵੀ ਤਨ ਹੈ ਗੁਰੂ ਅਰਜਨ ਸਰੀਰ ਹੈ ਗੁਰੂ ਅਰਜਨ ਇਹਨਾਂ ਨੂੰ ਸਮਾਪਤ ਕਰ ਦਿਆਂਗੇ ਲੈ ਸਮਾਪਤ ਹੋ ਜਾਏਗੀ ਉਹਨਾਂ ਨੂੰ ਇਹ ਪਤਾ ਨਹੀਂ ਵੀ ਗੁਰੂ ਅਰਜਨ ਤਾਂ ਉਹ ਹੈ ਜਿਹੜਾ ਕਹਿ ਰਿਹਾ ਤਪਤ ਮੈਂ ਠਾਂਡ ਵਰਤਾਈ ਅੰਧ ਹੋਇਆ ਦੁੱਖ ਨਾ ਠਿਰ ਭਾਈ ਜਿਹੜਾ ਇਹ ਕਹਿ ਰਿਹਾ ਜਨਮ ਮਰਨ ਕੇ ਮਿਟੇ ਹੁੰਦੇ ਸੇ ਸਾਧੂ ਕੇ ਪੂਰਨ ਉਪਦੇਸ਼ ਜਿਹੜਾ ਇਹ ਕਹਿ ਰਿਹਾ ਪਹੁੰਚ ਚੁੱਕਾ ਨਿਰਭਾ ਹੋਏ ਵਸੇ ਸਗਲ ਵਿਆਦ ਮਨ ਤੇ ਖੈ ਨਸੇ ਜਿਹੜਾ ਇਹ ਕਹਿ ਰਿਹਾ ਜਿਸ ਦਾ ਸਾਹ ਤਿੰਨ ਕਿਰਪਾ ਧਾਰੀ ਹੁਣ ਦੁਆ ਵਿੱਚੋਂ ਤੁਸੀਂ ਗੁਰੂ ਅਰਜਨ ਕਿਹਨੂੰ ਮੰਨਦੇ ਹੋ ਇਹੋ ਕਾਰਨ ਕੀਤੀ ਸੀ ਅੱਜ ਵੀ ਉਹ ਦੁਖੀ ਕਿਉਂ ਹੈ ਪਰੇਸ਼ਾਨ ਕਿਉਂ ਹੈ ਉਹਨੇ ਸਮਝਿਆ ਸੀ ਵੀ ਮੈਂ ਤੇ ਸ਼ਹੀਦ ਕਰ ਦਿੱਤਾ ਚੰਦੂ ਨੇ ਕਦੀ ਸਮਝਿਆ ਸੀ ਸਦੀਆਂ 400 ਵਰ੍ਹਾ ਪਹਿਲਾਂ ਸਮਝਿਆ ਸੀ ਵੀ ਮੈਂ ਸ਼ਹੀਦ ਕਰ ਦਿੱਤਾ ਲਹਿਰ ਖਤਮ ਹੋ ਜਾਏਗੀ ਸਿੱਖੀ ਖਤਮ ਹੋ ਜਾਏਗੀ ਪਰ ਮੈਂ ਕਿਹਾ ਦੁਖੀ ਹੈ ਅੱਜ 400 ਸਾਲ ਬਾਅਦ ਉਹਨੂੰ ਪਤਾ ਲੱਗਿਆ ਨਹੀਂ ਗੁਰੂ ਅਰਜਨ ਉਹ ਸਰੀਰ ਨਹੀਂ ਸੀ ਗੁਰੂ ਅਰਜਨ ਤਾਂ ਬਾਣੀ ਸੀ ਤੇ ਉਹ ਅੱਜ ਵੀ ਸਿੰਘਾਸਨ ਤੇ ਬੈਠੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਕੋਈ ਨੂੰ ਪਛਾਣੇ ਗੁਰੂ ਅਰਜਨ ਕਰਕੇ ਅਸੀਂ ਇਹਨੂੰ ਗੁਰੂ ਅਰਜਨ ਵੀ ਸਮਝ ਰਹੇ ਜੇ ਅੱਜ ਉਸਨੂੰ ਪਤਾ ਲੱਗ ਗਿਆ ਹੈ ਨਾ ਉਹ ਸਮਝ ਗਿਆ ਵੀ ਗੁਰੂ ਅਰਜਨ ਦੀ ਥਾਂ ਤੇ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਗੁਰੂ ਅਰਜਨ ਬਣ ਕੇ ਬੈਠੀ ਹੈ ਤਾਂ ਹੀ ਹੁਣ ਪਰੇਸ਼ਾਨ ਹੈ ਉਹ ਕਹਿੰਦਾ ਵੀ ਜਿੰਨੀ ਦੇਰ ਮੈਂ ਬਾਣੀ ਦੀ ਥਾਂ ਤੇ ਕੋਈ ਹੋਰ ਗ੍ਰੰਥ ਲਿਆ ਕੇ ਨਹੀਂ ਬਿਠਾਉਂਦਾ ਉਨੀ ਦੇਰ ਮੇਰਾ ਘਰ ਪੂਰਾ ਨਹੀਂ ਹੁੰਦਾ ਇਸ ਕਿਆਫੇ ਵਾਲੇ ਪਾਸੇ ਲੱਗਾ ਰਹੇ ਉਹ ਕਹਿੰਦਾ ਨਹੀਂ ਮੈਂ 400 ਸਾਲ ਪਹਿਲਾਂ ਜਿਹੜਾ ਸ਼ਹੀਦ ਕੀਤਾ ਨਾ ਉਹ ਤਾਂ ਸਰੀਰ ਸੀ ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ਹੀਦ ਕਰਨ ਦੀ ਕੋਸ਼ਿਸ਼ ਹੁੰਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਿੰਘਾਸਨ ਬਣਿਆ ਕਿਉਂਕਿ ਅਸਲ ਵਿੱਚ ਜੋਤ ਤੋਂ ਚੱਲੀ ਹੋਈ ਜੋਤ ਨੂੰ ਪਾਰ ਆਪ ਗੁਰੂ ਨਾਨਕ ਕਹਾ
जैसी मैं आवे खसम की बाणी, ये धुरती बाणी आई जिन सगली चिंत मिटाई। बाणी रूप शब्द रूप गुरु तो जोत तो लैके चलिया सी, उन्नी पहली मूरत नानक सी, दूजी मूरत गुरु अंगद साहब सी, तीजी मूरत गुरु अमरदास साहब सी, चौथी मूरत गुरु रामदास साहब सी। ते मथुरा पट कहिंदा हुण मैं वेख के तुहानूं दस रहा, आओ तुहानूं लिखावां। ये आ पंजवीं मूरत गुरु अर्जन दी बाणी दी मूरत है। गुरु अर्जन बाणी दी मूरत है, इसलिए पट ने भी अपनी जबान तो आख दिता गुरु अर्जन पातशाह जी की महानता इसे गल है कि शब्द गुरु प्रकाश्यो, शब्द गुरु प्रकाश्यो हर रसम बसायो। ते एहो गल मुखातब करके अपनी रचना तो भट्ट ने आखी, कहन लगे दुनिया के लोगों आओ होरना लिखारियां दे, दुनिया दी होर कलमां दे लिखे हुए इतिहास नूं वेख वेख के गुरु अर्जन का अंदाजा ना लगाओ। आओ मथुरा पाठ कहिंदा है मैं तुहानूं गुरु अर्जन दिखावां, ते ओह खावां बाणी विच बैठ के, बाणी दे राही मथुरा पाठ कहिंदा है।
गल दा सब तो विशेष उदाहरण है कि किसे गुरु ने इतिहास दा कोई ग्रंथ नहीं लिखया। की इतिहास कोई नहीं सी, बाकी जो ने इन्हें ने इतिहास लिखे क्योंकि उन्होंने गुरु नू दे रूप विच पछाणिया, क्योंकि दे दा इतिहास होंदा है। दुनिया दे राइटर कलमा ने गुरु दी दा दे दीयां गल्लां कीतियां, जो कुछ गुरु करदा है उहदा इतिहास बनाया। पर गुरु ने एक फैसला अजीब दित्ता, कहन लगे इतिहास दी गल तां करां जे मैनूं कहनी ते कथनी विच करनी विच फर्क नजर आवे। दुनिया दे लोग जिहड़े ने ਉਹ ਕਈ ਵਾਰ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ, ਇਸ ਲਈ ਉਹਨਾਂ ਦੀ ਕਹਿਣੀ ਅਤੇ ਕਰਨੀ ਇਤਿਹਾਸ ਵਿੱਚ ਅੰਤਰ ਹੋ ਜਾਂਦਾ। ਔਰ ਹੈ ਵੀ ਅੱਜ ਵੀ ਜਦੋਂ ਅਸੀਂ ਗੁਰੂਆਂ ਦੇ ਇਤਿਹਾਸ ਨੂੰ ਲੋਕਾਂ ਦੀ ਲਿਖੀਆਂ ਹੋਈਆਂ, ਲੋਕਾਂ ਦੀਆਂ ਚਲਾਈਆਂ ਹੋਈਆਂ ਕਲਮਾਂ ਤੋਂ ਪੜ੍ਹਦੇ ਹਾਂ ਤਾਂ ਸਾਨੂੰ ਕਈ ਵਾਰੀ ਸ਼ੱਕ ਪੈਦਾ ਹੁੰਦੇ ਨੇ ਕਿ ਗੁਰੂ ਬਾਣੀ ਵਿੱਚ ਤਾਂ ਆਹ ਕਹਿੰਦਾ ਹੈ, ਆਹ ਕੰਮ ਕਿਵੇਂ ਕੀਤਾ, ਗੁਰੂ ਤਾਂ ਕਰਮਾਤ ਪ੍ਰਵਾਨ ਨਹੀਂ ਕਰਦਾ, ਕਰਮਾਤਾਂ ਕਿਉਂ ਦਿਖਾਈਆਂ ਨੇ, ਹੈ ਸਵਾਲ ਪੈਦਾ ਹੋ ਜਾਂਦੇ ਨੇ ਨਾ। ਕਿਉਂਕਿ ਸਰੀਰ ਦੀ ਕਰਨੀ ਵੱਖਰੀ ਹੋ ਸਕਦੀ ਹੈ ਦੁਨੀਆਂ ਦੇ ਲੋਕਾਂ ਦੀ, ਪਰ ਗੁਰੂ ਇੱਕ ਵਿਸ਼ਵਾਸ ਵਿੱਚ ਖਲੋਤਾ, ਉਹ ਕਹਿੰਦਾ ਨਹੀਂ ਗੁਰੂ ਹੈ ਹੀ ਉਹ ਜਿਹਦੀ ਕਰਨੀ ਅਤੇ ਕਹਿਣੀ ਵਿੱਚ ਅੰਤਰ ਨਹੀਂ। ਇਹ ਨਹੀਂ ਵੀ ਗੁਰੂ ਕਹੇ ਕੁਝ ਹੋਰ ਅਤੇ ਕਰੇ ਕੁਝ ਹੋਰ, ਅਸੀਂ ਤੁਸੀਂ ਹੋ ਸਕਦੇ ਹਾਂ ਗੁਰੂ ਨੇ। ਇਸ ਲਈ ਮੈਨੂੰ ਗੁਰੂ ਦੇ ਇਤਿਹਾਸ ਲਿਖਣ ਦੀ ਲੋੜ ਹੀ ਨਹੀਂ, ਜਿਹਨੇ ਜਾਣਨਾ ਹੈ ਨਾ ਗੁਰੂ ਨੇ ਕੀ ਕੀਤਾ ਹੈ, ਉਹ ਗੁਰਬਾਣੀ ਵੇਖ ਲਓ। ਗੁਰਬਾਣੀ ਤੋਂ ਵੱਖਰਾ ਬਿਲਕੁਲ ਕੋਈ ਅੰਦਾਜ਼ਾ ਨਹੀਂ ਵੀ ਗੁਰੂ ਨੇ ਕੁਝ ਉਹ ਵੀ ਕੀਤਾ ਹੋਵੇਗਾ ਜੋ ਗੁਰਬਾਣੀ ਵਿੱਚ ਕਿਹਾ ਨਹੀਂ। ਲਓ ਆਹ ਫਰਕ ਹੈ, ਗੁਰਬਾਣੀ ਵਿੱਚ ਜੋ ਕਿਹਾ ਹੈ ਉਸਦੇ ਉਲਟ ਵੀ ਕੁਝ ਕੀਤਾ ਹੋਵੇਗਾ, ਉਹ ਐਸਾ ਕੰਮ ਗੁਰੂ ਦੇ ਨਾਲ ਨਾ ਜੋੜੋ। ਬਸ ਆਹੀ ਪ੍ਰੋਸੈਸ, ਕਿਉਂਕਿ ਗੁਰੂ ਦੀ ਕਰਨੀ ਅਤੇ ਕਹਿਣੀ ਵਿੱਚ ਅੰਤਰ ਨਹੀਂ। ਇਹੋ ਕਾਰਨ ਹੈ ਗੁਰੂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਰੀ ਕਹਿਣੀ ਇਕੱਠੀ ਕਰ ਲਈ, ਕੋਈ ਇਤਿਹਾਸ ਦਾ ਪੰਨਾ ਲਿਖਣ ਦੀ ਲੋੜ ਨਹੀਂ ਜੀ। ਕਹਿ ਲੱਗੇ ਜਿਹਨਾਂ ਨੇ ਗੁਰੂ ਦੀ ਕਰਨੀ ਵੱਲ ਦੇਖਣਾ ਉਹ ਇਹਦੇ 'ਚੋਂ ਦੇਖ ਲਵੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਗੁਰੂ ਨਾਨਕ ਗੁਰੂ ਦੀ ਕਹਿਣੀ ਹੈ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਗੁਰੂ ਦੀ ਕਰਨੀ ਹੈ, ਉਹੋ ਹੀ ਗੁਰਬਾਣੀ ਹੈ, ਉਹੋ ਹੀ ਇਤਿਹਾਸ ਹੈ। ਸਾਨੂੰ ਕਿਸੇ ਹੋਰ ਗ੍ਰੰਥ ਵੱਲ ਦੇਖਣ ਦੀ ਝਾਕਣ ਦੀ ਜ਼ਰੂਰਤ ਨਹੀਂ, ਕਿਸੇ ਦੇ ਆਸਰੇ ਦੀ ਲੋੜ ਨਹੀਂ। ਸਾਡਾ ਕੇਵਲ ਅਤੇ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਜੀਵਨ ਦਾ ਆਧਾਰ ਹੈ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ ਹਾਂ। ਜੀਵਨ ਦਾ ਇੰਨਾ ਦ੍ਰਿੜ ਵਿਸ਼ਵਾਸੀ ਹੋਣਾ ਸਿੱਖ ਦੀ ਨਿਸ਼ਾਨੀ ਹੈ। ਇਹਨਾਂ ਸ਼ਬਦਾਂ ਨਾਲ ਕਿਵਾਂ ਦਾ ਜਾ ਚੇਤਾ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।